भाई किदा स्वागत थोड़ा अपना इतने नवे वलॉग च। तो वलॉग है जो तकरीबन शुरू होया अपना 15 तो 20 दिन बाद, 15 तो 20 दिन बाद वलॉग शूट कर रहा अज मैं। तो वाहवा ही दिन हो गए, तो टाइम ही नहीं लगता से की करके हूँ। तुम्हें पता इतने काम कितने चै गए, पिंड तो वेले होंगे सी, चक्या फोन से वलॉग बनाता चाढ़ता। पर इतने की आ जी मेरी ड्यूटी आ, सवेर के 9 तो रात के 9:30 तक 10 बजे घर आईदा आ, रोटी पानी खाई दा पै जाइए, 11 बज जाते सौदे करते ही, तो ब्लॉग लिए टाइम निकलता नहीं। तो अज थोड़ा क टाइम सेगा, मैं चलो अज सुबह घंटा पहला उठ पाया, तो कम कितने नबेड़ ले, तो मैं अज माड़ा जहा ब्लॉग ही शूट कर लिए, तो भरावान तक माड़ा मोटा पहुँचा देिए। तो बाकी मुछा अपन अगर वाहवा बद गई, तो जोड़ा अगला ब्लॉग है थोड़ा वो मुछा तो मिलेगा। जनाब टाइम तो हो ही चलिया, 15-20 मिनट ही रह गए, तो रोटी रुटी खाइए तो नबेड़िए कम। रोटी घर बनाने रहने दी कैंसल करते हैं, सामने वेखिए वो जरा नान आया कि नहीं, ये तो वह आ गया है ना, वो तो आलू वाला परौंठा एक फड़ लिया है, तो वह खाने हैं। हाँ पहला उठ के सवेरे अच्छे कपड़े झुट्टी लाई, कपड़े धोते सारे पहला, तो मैं मशीन च पता नहीं कि फॉल्ट आ गया, सुकाउण वाले पासे तो सही आ, इधरों कपड़े धोईते उधरों शांत हो गई, करंट मार दी आ, फिर इस करके कपड़े अच्छे 10 नूं हत्थी धोने पे। आ ही गया वो नान वाला, वो आ गया नान वाला, वो चलते हैं उत्तर लियाने आलू वाला परौंठा। मैं टाइम इन्हें वाहवा ला देना, अभी तंदूर तो पाना इन्हें। चलो कोई नहीं चलते हैं वेने की माहौल चाल। बाकी मौसम चेक करो, मौसम तो बहुत ही फर्क पै गया, टोटली ऐ पूरा चेंज हो गया। सियाल वाली धुप आना, गर्मी वाला मौसम रहा नहीं, अगर धुप बाहर निकलना धुप महसूस होंगी सी, हुण धुप पहला वाली नहीं। चलो चलते हैं लियाने परौंठा, देखते हैं कि माहौल चाल है। घर जब मैं रोटी बना लग गया, तो अद्धा पौना घंटा मैंने फिर भी लग ही जाना, पहले आटा गुन्नांगे, सब्जी बनी कुछ हैगी, रात ढाबे तो खाती है, बाहर तो सब्जी भी बनानी पैनी है, टाइम अद्धा पौना घंटा आराम लग ही जाना। तो जो 15-20 मिनट जो नहीं रेडी करता तो कोई एड्डी वड्डी गल नहीं, वेट कर लें। तो उस तो चलते हैं परौंठा खाने, आलू वाला पूरा घैंट बना परौंठा, फिर मैं दिखाऊंगा अच्छे ब्लॉग च। मैं कहना सिरा परौंठा एक खा के ही उदा, तो बंदा रज जाता पूरा, धन धन हो जाती है पूरी। अज इस करके मैं ब्लॉग शूट कर रहा, अज है सैटरडे, तो सैटरडे में तुम थोड़ी छूट मिल जाती है, कि अद्धा पौना घंटा ही लेट चले जाइएगा। मैं क्या चलो अज मैं टाइम हैगा या तो अच्छे ब्लॉग शूट कर लीए, अपने भरा जो उन्होंने जुड़ जाइए, अपने 700+ सबसक्राइबर हो गए, तो भरा मेरे 200 होर कर दो एक ना, 700+ तो अपने हो गए सबसक्राइबर, ठीक है जी। भरा मेरे 300 सबसक्राइबर अपने होर कर दो पूरे, 1000 जिदे हो गया उत्ते नज़ारा बाजू, मैं कहना क्या बात आया। तो जो ब्लॉग अपने चंकी तरह चल पे, बहर घूम फिर जाया करा, तो इलाके भी दिखाया करूँगा आसे पास। फिलहाल इधर जो मौसम गिरा था वह वधिया बन गया, तो बहुत दिन हो गए अपने पार्क बनी गए, क्योंकि पार्क होने का टाइम ही नहीं रहिंदा, संडे की छुट्टी होती है, संडे तो निकल जाइएगा। तो पार्क के एक बार उतना ही दर्शन है बारी करा दें। और अपना पार्क धुप वेखन है तो बहुत कर रही है, पर महसूस नहीं होंगी जिमें सियाल वाली धुप होंगी है ना, हवा च नवी आ गई हमने धुप च, मतलब गर्मी जी नहीं लगती जी, हमने धुप जी वधिया लगती है। चलो कोई नहीं देखिए उन्हें तंदूर तपाया कि नहीं, यह तो तपा लिया हो तो जावे तो जाके भी 10-15 मिनट तक खड़ना पैना, वो की फायदा बनेगा, होया पा दुआले तंदूर तो फट गई तो पड़ी जाता तपाऊगा, मुंडा पाई जाता लकड़ाइया। तो आ गई बस, ये बस बड़ी खतरनाक, जनाब तकरीबन 20-25 मिनट हो गए, तो सैट हो जाता ला बैठा परौंठे वाला, तो हम चली गए वो को लियाइए, लेट हो जाने, लाइट भी बंद करिए, पखा भी बंद करिए। चलते हैं फिर लियाने परौंठा। अजे भी 15 मिनट लाते, तंदूर तो तपी जाता,
ਪੱਕੇ ਤੰਦੂਰ ਤਵੇ ਦੀ ਗੱਲ ਆ ਮੈਂ ਛੇੜੀ ਪੈਂਦੀ ਉਹਦੇ ਵਿੱਚ ਤਾਂ ਵਸ ਨਹੀਂ ਸੀ ਨਾ ਤੰਦੂਰ ਅਜੇ ਤਾਂ ਪਿਆ ਨਹੀਂ ਸੀ ਪੂਰੀ ਤਰ੍ਹਾਂ ਅਤੇ ਤੰਦੂਰ ਤਵੇ ਦੀ ਗੱਲ ਬਣਨੀ ਖੁੱਲ੍ਹ ਜਾ ਅੱਜ ਮੈਨੂੰ ਕਾਹਲੀ ਆ ਅਤੇ ਅੱਜ ਤੂੰ ਵੀ ਨਹਾਏ ਵਹਾਉਣ ਲੱਗ ਗਿਆ ਫਟਾਫਟ ਆਪਣੇ ਪਰੌਂਠੇ ਨੂੰ ਪਾਈਏ ਥਾਲੀ 'ਚ ਖਾਈਏ ਅਤੇ ਢਿੱਡ ਦੀ ਭੁੱਖ ਭਜਾਈਏ ਕੰਮ ਇਹ ਤਾਂ ਪਰੌਂਠਾ ਐਡਾ ਘੈਂਟ ਬਣਾਉਂਦਾ ਨਾ ਸਵਾਦ ਬਣਾਉਂਦਾ ਪੂਰਾ ਜੇ ਕਿ 10-15 ਮਿੰਟ ਖੜਨਾ ਵੀ ਪੈ ਜਾਵੇ ਨਾ ਮਹਿਸੂਸ ਨਹੀਂ ਹੁੰਦਾ ਮੈਨੂੰ ਆਦਤ ਆ ਜਦੋਂ ਵੀ ਭਾਂਡਾ ਵਰਤੀ ਤਾਂ ਭਾਵੇਂ ਇੱਥੇ ਧੋਤੇ ਹੀ ਪਏ ਆ ਤਾਂ ਵੀ ਮੈਂ ਧੋ ਕੇ ਵਰਤਦਾ ਕਈ ਵਾਰ ਪਤਾ ਨਹੀਂ ਕੋਈ ਜਾਨਵਰ ਕੋਈ ਕੀੜਾ ਮਕੌੜਾ ਹੀ ਹੋ ਜਾਂਦਾ ਭਾਂਡੇ 'ਚ ਉਹ ਲਓ ਜੀ ਜਨਾਬ ਪਰੌਂਠਾ ਆਪਣਾ ਬਲਿਆ ਥਾਲੀ 'ਚ ਅਤੇ ਨਾਲ ਚਿੱਟੇ ਛੋਲੇ ਇੱਥੇ ਨਹੀਂ ਬਹਿ ਕੇ ਅੱਜ ਖਾਂਦੇ ਅੱਜ ਇੱਧਰ ਚੱਲਦੇ ਆਓ ਸਾਹਮਣੇ ਬਾਹਰ ਦਾ ਵਿਊ ਹਵਾ ਚੱਲਦੀ ਪਈ ਆ ਬਾਰੀ ਦਿੰਦੇ ਹਾਂ ਖੋਲ ਅਤੇ ਠੰਡੀ ਠੰਡੀ ਆਊਗੀ ਹਵਾ ਅਤੇ ਖਾਈਏ ਪਰੌਂਠਾ ਭੁੱਖ ਲੱਗੀ ਵੀ ਵਾਹ ਵਾਹ ਅੱਜ ਕੰਮ ਲੇਟ ਹੋ ਗਿਆ ਬਾਹਰ ਦੇ ਪਰੌਂਠੇ ਦੇ ਚੱਕਰ 'ਚ ਘਰ ਰੋਟੀ ਵੀ ਨਹੀਂ ਪਕਾਈ ਅਤੇ ਲੇਟ ਹੋ ਗਿਆ ਮੈਂ ਕਿਹਾ ਪਰੌਂਠਾ ਹੀ ਖਾਂਦੇ ਹਾਂ ਤਾਂ ਬੰਦੇ ਦਾ ਪਰੌਂਠਾ ਐਡਾ ਘੈਂਟ ਹੁੰਦਾ ਨਾ ਕਿ 10-15 ਮਿੰਟ ਵਾਧੂ ਖੜਨੇ ਪਏ ਆ ਨਾ ਮਨਜ਼ੂਰ ਆ ਅਤੇ ਪਰੌਂਠਾ ਸਿਰਾਂ ਦਾ ਪਰੌਂਠਾ ਹੈ ਵੀ ਪੂਰਾ ਤਕੜਾ ਚੈੱਕ ਤਾਂ ਕਰੋ ਕਿੰਨਾ ਵੱਡਾ ਪਰੌਂਠਾ ਹੈ ਇਹ ਇੱਕ ਨਾ ਹੀ ਬੰਦਾ ਰੱਜ ਜਾਂਦਾ ਦੋ ਪਰੌਂਠੇ ਤੋਂ ਕਿ ਵਿਰਲਾ ਬੰਦਾ ਖਾਂਦਾ ਹੋਊਗਾ ਇਹਨਾਂ ਦੇ ਪਰੌਂਠੇ ਜਿਹੜੇ ਨਾ ਇਹਨਾਂ ਦੇ ਪਰੌਂਠੇ 'ਚ ਇੱਕ ਖਾਸੀਅਤ ਤਾਂ ਆਪ ਤੁਸੀਂ ਵੇਚਦੇ ਹੋਵੋਗੇ ਜਿਹੜੀਆਂ ਲਾਲ ਮਿਰਚਾਂ ਹੁੰਦੀਆਂ ਨਾ ਸਾਊਥ ਮਿਰਚਾਂ ਚਟਨੀ ਜਿਹੜੇ ਪਿੰਡਾਂ ਪੁੰਡਾਂ 'ਚ ਆਪਣੇ ਆਮ ਚਟਨੀ ਪਾਉਂਦੀ ਨਾ ਸਾਊਥ ਮਿਰਚਾਂ ਲਾਲ ਮਿਰਚਾਂ ਦੀ ਉਹ ਸਾਊਥ ਮਿਰਚਾਂ ਚਟਨੀ ਵਾਲੀਆਂ ਕੁੱਟ ਕੇ ਨਾ ਕੁੰਡੇ 'ਚ ਆਲੂਆਂ 'ਚ ਉਹ ਪਾਉਂਦੇ ਇਹ ਜਿਹੜੀ ਗੱਲੋਂ ਪਰੌਂਠਾ ਇਹਨਾਂ ਦਾ ਸਵਾਦ ਹੁੰਦਾ ਟੇਸਟੀ ਵੱਖਰਾ ਪਰੌਂਠਾ ਇਹਨਾਂ ਦਾ ਇਹਨਾਂ 'ਚ ਇੱਕ ਗੱਲ ਆ ਪਰੌਂਠਾ ਮਿਲਦਾ 12 ਵਜੇ ਤੋਂ ਪਹਿਲਾਂ ਉਦੋਂ ਬਾਅਦ ਟਾਈਮ ਹੋ ਗਿਆ ਵਾਹ ਵਾਹ ਅਤੇ ਮੇਰੇ ਡਿਊਟੀ ਜਾਣ ਦੇ ਵੀ 15-20 ਮਿੰਟ ਹੀ ਰਹਿ ਗਏ ਆ ਅਤੇ ਅੱਜ ਤਾਂ ਪਰੌਂਠਾ ਖਾਊਂਗਾ ਕਾਹਲੀ ਕਾਹਲੀ 'ਚ ਪਰੌਂਠੇ ਖਾਣ ਦਾ ਉਹ ਸਵਾਦ ਹੀ ਨਹੀਂ ਆਉਣਾ ਹੁਣ ਕਿੱਥੇ ਬੰਦੇ ਨੇ ਆਰਾਮ ਨਾਲ ਪੂਰੇ ਸਕੂਨ ਜਿਹਾ ਨਾਲ ਫੀਲ ਕਰਕੇ ਚੀਜ਼ ਨੂੰ ਖਾਣਾ ਉਹ ਗੱਲਬਾਤ ਵੱਖਰੀ ਹੁੰਦੀ ਆ ਅੱਜ ਤਾਂ ਹੁਣ ਬਸ ਢਿੱਡ ਭਰਨ ਵਾਲਾ ਕੰਮ ਆ ਬਸ ਢਿੱਡ ਭਰਾਂਗੇ ਅਤੇ ਤੁਰਦੇ ਬਣਾਂਗੇ ਅਤੇ ਖਾਈਏ ਪਰੌਂਠਾ ਨਿਬੜੀਏ ਕੰਮ ਛੇਤੀ ਅਤੇ ਚੱਲੀਏ ਲੇਟ ਹੋ ਜਾਂਦਾ ਪਿਆ ਮੈਂ ਨਾਲ ਹੈਗੇ ਆਪਣੇ ਚਿੱਟੇ ਛੋਲੇ ਸਾਹਮਣੇ ਵਿਊ ਚੈੱਕ ਕਰੋ ਬਾਹਰ ਦਾ ਠੰਡੀ ਠਾਰ ਆਵਾਜ਼ ਆ ਰਹੀ ਮੈਂ ਕਹਿੰਦਾ ਕਿਆ ਬਾਤਾਂ ਖਾਈਏ ਪਰੌਂਠਾ ਨਿਬੜੀਏ ਕੰਮ ਆਹ ਕਮਰਾ ਮੈਨੂੰ ਪਸੰਦ ਆ ਅਤੇ ਇਸੇ 'ਚ ਹੀ ਮੈਂ ਰਹਿੰਦਾ ਕਿਉਂਕਿ ਇੱਧਰ ਖੁੱਲ੍ਹ ਭਾਰਤੀ ਆਸੇ ਪਾਸੇ ਹਵਾ ਹਵਾ ਪੂਰੀ ਆਉਂਦੀ ਆ ਰਾਤ ਨੂੰ ਤਾਂ ਮੈਂ ਜਾਲੀ ਵੀ ਖੋਲ੍ਹ ਦੇਣਾ ਹੁਣ ਮੱਛਰ ਮੁੱਛਰ ਤਾਂ ਆਉਂਦਾ ਨਹੀਂ ਗਾ ਇਹ ਜਾਲੀ ਵੀ ਖੋਲ੍ਹ ਦੇ ਰਹੀ ਆ ਇੱਥੇ ਪਏ ਹੁੰਦੇ ਬੈੱਡ 'ਤੇ ਠੰਡੀ ਠਾਰ ਹਵਾ ਆਉਂਦੀ ਹੈ ਚਲੋ ਜਨਾਬ ਨਿਬੜੀਏ ਕੰਮ ਟਾਈਮ ਬਹੁਤ ਨਾ ਕਰੀਏ ਵੇਸਟ ਹੁੰਦਾ ਆਪਾਂ ਲੇਟ ਮਿਲਦੇ ਹਾਂ ਲਓ ਜੀ ਜਨਾਬ ਪਰੌਂਠਾ ਜਿਹੜਾ ਕਰਤਾ ਖਤਮ ਗਰੇਵੀ ਦੀ ਮਾੜੀ ਕਰਾਏ ਗਈ ਚੁੱਲ੍ਹੇ ਚੁੱਲ੍ਹੇ ਸਾਡੇ ਚੱਪ 'ਤੇ ਟਾਈਮ ਹੋ ਗਿਆ ਹੁਣ ਆਪਣੇ ਜਾਣ ਦਾ ਪਰੌਂਠਾ ਖਾ ਲਿਆ ਢਿੱਡ ਗਿਆ ਪੂਰਾ ਭਰ ਅਤੇ ਦੁਪਹਿਰ ਦੀ ਰੋਟੀ ਖਾਵਾਂਗੇ ਦੁਪਹਿਰ ਤੱਕ ਹੁਣ ਕੁਝ ਖਾਣ ਦੀ ਲੋੜ ਨਹੀਂ ਅਤੇ ਵਲੋਗ ਆਪਣਾ ਜਿਹੜਾ ਇਸ ਦੇ ਨਾਲ ਹੀ ਕੰਟੀਨਿਊ ਰੱਖਦੇ ਹਾਂ ਜੇ ਕੁਝ ਮਿਲ ਗਿਆ ਤਾਂ 2-4 ਸੀਨ ਹੋਰ ਪਾ ਦਾਂਗੇ ਫਿਲਹਾਲ ਤਾਂ ਮੇਰਾ ਹੋ ਗਿਆ ਟਾਈਮ ਜਾਣ ਦਾ ਅਤੇ ਲੱਗੀ ਵਾਹ ਤਾਂ ਮੇਰੀ ਇਹੀ ਆ ਕਿ ਹੁਣ ਮੈਂ ਕੰਪਲੀਟ ਕਰਕੇ ਵਲੋਗ ਨੂੰ ਫੇਰ ਹੀ ਜਾਵਾਂ ਲਓ ਜੀ ਜਨਾਬ ਬੂਟ ਪਾ ਲਏ ਆ ਚੱਪਲ ਨੂੰ ਰੱਖ ਦਈਏ ਇੱਥੇ ਚੱਲਦੇ ਹਾਂ ਚਲੋ ਜੀ ਜਨਾਬ ਚੱਲੀਏ ਸਾਨੂੰ ਕਰ ਦਈਏ ਲੌਂਕ ਹੁਣ ਮਿਲਦੇ ਹਾਂ ਦੁਪਹਿਰ ਨੂੰ ਦੁਪਹਿਰ ਲੰਚ ਬ੍ਰੇਕ ਹੋਊਗੀ 1 ਘੰਟੇ ਦਾ ਰੈਸਟ ਆਊ ਦੁਪਹਿਰੇ ਹੋਊਗੀ ਲੰਚ ਬ੍ਰੇਕ ਰੋਟੀ ਖਾਣ ਆਊਗਾ ਅਤੇ ਦੁਪਹਿਰੇ ਜੇ ਕਿ ਮਿਲਿਆ ਸੀਨ 'ਤੇ ਪਾ ਦਾਂਗੇ
ਇਹਨਾਂ ਦਾ ਆਪਣਾ ਵਲੋਗ ਕੰਪਲੀਟ ਹੋ ਜਾਣਾ। ਹੁਣ ਚੱਲਦੇ ਹਾਂ ਅਤੇ ਮਿਲਦਾ ਦੁਪਹਿਰੇ, ਲੰਚ ਬ੍ਰੇਕ ਹੋਊਗੀ ਦੁਪਹਿਰੇ, ਰੋਟੀ ਖਾਣ ਨੂੰ ਇੱਕ ਘੰਟੇ ਦੀ ਛੁੱਟੀ ਮਿਲਦੀ ਆ, ਉਦੋਂ ਆਵਾਂਗੇ, ਉਦੋਂ ਮਿਲਦੇ ਹਾਂ ਜੋ ਕਿ ਮਿਲ ਗਿਆ ਸੀਨ ਤਾਂ ਪਾ ਲਾਂਗੇ। ਬਾਕੀ ਮੌਸਮ ਸਿਰਾ, ਪਾਰਕ ਦਾ ਵਿਊ ਚੈੱਕ ਕਰੋ, ਆਹ ਜਿਹੜੀ ਧੁੱਪ ਆ ਹੁਣ ਧੁੱਪ ਵੀ ਵਧੀਆ ਲੱਗਦੀ ਹੈ, ਕਿਉਂਕਿ ਪਹਿਲਾਂ ਵਾਲੀ ਧੁੱਪ ਨਹੀਂ ਹੋਈ, ਖੜਿਆ ਨਹੀਂ ਜਾਂਦਾ ਸੀਗਾ ਧੁੱਪੇ ਪਹਿਲਾਂ ਤਾਂ, ਹੁਣ ਮੌਸਮ ਵਧੀਆ ਬਣ ਗਿਆ। ਔਰ ਆਪਣਾ ਪਾਰਕ, ਕੱਲ੍ਹ ਨੂੰ ਸੰਡੇ ਆ, ਕੱਲ੍ਹ ਨੂੰ ਪਾਰਕ ਵੀ ਆਵਾਂਗੇ। Place where they told you what to chase, told you how to run the race, every move is on the page. ਜਨਾਬ ਟਾਈਮ ਹੋ ਗਿਆ ਰਾਤ ਦੇ 10:30, ਮੈਂ ਤੁਹਾਨੂੰ ਕਹੀ 10 ਵਜੇ ਆਉਣੇ ਆ, ਤੇ ਆਪਣਾ ਭਰਾ ਦਿੱਤਿਆ ਤੇ ਰੋਟੀ ਵੋਟੀ ਬਾਹਰੋਂ ਢਾਬੇ ਤੋਂ ਖਾ ਕੇ ਆਏ ਆ, ਤੇ ਬਣ ਗਿਆ ਪ੍ਰੋਗਰਾਮ, ਕਹਿੰਦਾ ਚਾਹ ਪੀਏ, ਤੇ ਚਾਹ ਬਣਾਈ ਆ ਮੈਂ, ਚਾਹ ਦਾ ਹੁਣ ਮੈਂ ਵਧੀਆ ਬਣਾਉਂਦਾ, ਟੇਸਟ ਵਧੀਆ ਬਣਾ ਲੈਂਦਾ। ਇਹਦੇ ਨਾਲ ਜਿਹੜਾ ਆਪਣਾ ਇਹ ਤਾਂ ਵਲੋਗ ਕਰਦੇ ਸਮਾਪਤ, ਪਹਿਲਾਂ ਰਾਤ ਦਾ ਦਿਨ ਵੀ ਸਮਾਪਤ ਕਰਦਾ ਸੀਗਾ, ਸਮਾਪਤ ਕੀਤਾ ਨਹੀਂ ਗਿਆ, ਤਾਂ ਹੁਣ ਮੈਂ ਸਮਾਪਤ ਕਰਦੇ। ਜੇਕਰ ਚੰਗਾ ਲੱਗਾ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਟਾਈਮ ਬਹੁਤ ਹੋ ਗਿਆ, ਹੁਣ ਆਉਂਦੀ ਪਈ ਆ ਨੀਂਦ, ਹੁਣ ਜਨਾਬ ਅਸੀਂ ਲੱਗੇ ਹਾਂ ਸੌਣ, ਫਿਲਹਾਲ ਤਾਂ ਲੈਪਟੋਪ 'ਤੇ ਫਿਲਮ ਫਿਲਮ ਬਣਾਉਣੇ ਆ, ਵੇਖਦੇ ਹਾਂ, ਫਿਲਮ ਕਦੀ ਪੂਰੀ ਦੇਖੀ ਜਾਣੀ ਆ, ਬਸ 15 ਮਿੰਟ ਸ਼ੁਕਰ ਮੇਲਾ ਦੇਖ ਕੇ ਸੌਂ ਜਾਵਾਂਗੇ।